सूरी जी गोली लग गई, उस तो बाद सूरी जी किसी ने चक के गड्डी पा के होस्पिटल भेजन की भी जहमत नहीं चुकी। सानू ग्रुप कॉल आई, +99 नंबर है, इराक का कोड है, पर इराक तो नहीं लग रहा भी जिवें बंदा बोलता या धमकी दे रहा है। उसे सूरी जी ने भी धमकी दी थी जानो मारन की, मैं भी उस कॉल दे विच सीगा। उस तो बाद मैं जो कॉल कटती है फिर मैनू दोबारा 1 नवंबर को 3 दिन बाद फिर कॉल आती है, थ्रैट कॉल आती है उसी नंबर तो धमकियां दित्तियां जांदियां ने भी तू हट जा, भी केस जिहड़े लड़दा मैना दे छड्ड दे। एक पत्रकार को जान तो मारन दी धमकियां दित्तियां गईयां, उहदे बच्चियां नूं चक्कण दीयां धमकियां दित्तियां गईयां, उन्होंने कंप्लेंट दी। उसके बेचारे का कसूर की सीगा, वह भी सिख पत्रकार ही सीगा, उन्हें अमृतपाल के खिलाफ तो कोई खबर लगा दी। अमृतपाल ने खुद या उसके समर्थकों ने उन्हें फोन करके इस तरीके से धमकाया कि उसके बच्चों तक वो गल पहुँच गई सी कि वो तेरे बच्चे चक लग लगा। बाहर रोक के मैनू धमकाया जाता है, हुण तू कहिंदा वी कंप्लेंटा देगा फिर असीं बंदे तेरे मगर पक्के लगा देने। मैं नाम नहीं लेना चाहता, मैं पुलिस वाले नूं उहनां दा नाम लिया, मैं कि इस तरीके नाल धमकियां दित्तियां जांदियां, और मैं इह ते नोट कराया कि मेरा कोई भी इदा लिंक नहीं है कि शिवसेना वाले धरने दे मुजाहरे कर जो मर्जी कर। मैं तो अपने धर्म को देख के अपने प्रोफेशन देख के जो सेवा कर सकता वा, मैं उन्होंने लीगल केस लड़ रहा वा, मैं लीगल केस हूँ भी लड़ रहा, अगों भी लड़ते रहूँगा, जिहड़ा कि मेरा काम है, मेरा प्रोफेशन है। वो भी मैं धमकियां देनिया कि मैं अपना प्रोफेशन ना ओबे करा, ये चीज़ तो बहुत गलत हैगी, और ये चीज़ तो पहले अतवाद वेले भी नहीं हुई सी। सत श्री अकाल, राम राम जी। अज दोस्तों एक बड़ी मंदभागी घटना जी कि कल बीते दिन साढ़े पंजाब वापरी है, भाईचारक जी सांझ में फिर तो जी कि ढा लाने की कोशिश की गई है। जो शिवसेना आगू सिद्धू हीर सूरी जिहड़ा जिन्होंने कि निर्मम हत्या कर दी गई है, 5 से 6 गोलियां राउंड वार किए गए थे, जिन्हें जी उन्होंने मौके पर मौत हो जाती, हॉस्पिटल ले जाकर उन्होंने मृतक घोषित किया जाता है, वो बड़ी निंदनयोग घटना है। प्राइम उदे हमेशा सच का साथ दिंदा, सच की बोली बोलता, असी पंजाब का माहौल खराब करने वालों भी असी निंदते हाँ, उन्होंने प्रजोर विरोध करते हैं। पंजाब दे विच जिहड़ा अमन शांति का माहौल आ, इहनूं ढा ना लाई जाए तो जिहड़ा कि पंजाब का माहौल शांत रहे, सदा इहदे लई प्राइम उहदे हमेशा अपील करदा रहिंदा आ। सो दस दिए कि जिहड़े सुधीर सूरी के जिहड़े कि वकील आ लुधियाना तो, अरुण खुरमी जी साढ़े नाल आ, उन्हां नूं भी जिहड़ी कि पिछले समय जिहड़े कि आ जदों थ्रैट कॉल आती है सुधीर सूरी नूं तो कॉन्फ्रेंस कॉल में इन्हों भी जिहड़ा कि थ्रैट कॉल दी जाती है, क्योंकि उन्होंने मामले में वकील रह चुके हैं तो उन्होंने गल करते हैं। सो खुरमी साहब, कड़िया जिहड़ियां तुहानूं थ्रैट कॉल आंदियां सी जिहड़ियां व्हाट्सएप से आई हुई हैं, कि मामला पूरा की है, तो काफ़ी तुहानूं दस्सिया कि पहले भी जो गल करते हैं पंजाब दे विच एक बहुचर्चित मामला होया सीगा आगू नाल, हिंदू आगू नाल, उहदे विच भी तुहानूं थ्रैट आए सीगे, की कहना चाहोगे पूरा मामला? नमस्कार हीरा जी, राम राम जी। मैं एडवोकेट अरुण खुरमी, पंजाब च तकरीबन सारिया शिवसेना जिन्या भी है ने इन्हां दे लीगल केस मैं देख रहा वा, सूरी जी दे भी केस मैं देख रहा सीगा जिहदे विच एक उन्हां दे झूठी एफ आई आर कराई गई सी अमृतसर दे विच, ओपा प्रधान सीगे उन्हां दे नाल, उन्हां दे विच भी मैं वो देख रहा सीगा। कुछ दिन पहले मैं जिवें तुहानूं दस्सिया गा वा भी 28 तरीक नूं सानूं एक थ्रैट कॉल आउंदी है, उहदे च सानू ग्रुप कॉल आई, +99 नंबर है, इराक का वो कोड है, पर इराक तो नहीं लग रहा भी जिवें बंदा बोलता या धमकी दे रहा। उहदे च सूरी जी नूं भी धमकी दित्ती सी जानो मारन की, मैं भी उस कॉल दे विच सीगा। उस तो बाद मैं जो कॉल कटती है फिर मैनू दोबारा 1 नवंबर को 3 दिन बाद फिर कॉल आती है, थ्रैट कॉल आती है उसी नंबर तो, धमकियां दित्तियां जांदियां ने भी तू हट जा, भी केस जिहड़े लड़दा मैं इन्हां दे वो छड्ड दे। मैं तो हुण बीन एडवोकेट मैं उन्होंने दस्या भी असी तो चलो एज एडवोकेट असी लॉ दे मोहरे उन्होंने रिप्रजेंट करना वै कोर्टा दे विच, असी तो यह चीज़ अपने एज प्रोफेसनल करते हैं। इस चीज़ का मैं अपने लोकल थाने दे विच भी नोट कराया जी, चौंकी इंचार्ज नूं नोट कराया, कमिश्नर साहब नूं भी मैं इहदी एक वट्सएप करता, DGP साहब नूं भी करता, मेरे को पे ने हुण भी स्क्रीनशॉट पे ने, पर हुण तक कोई कार्रवाई नहीं हुई। कल अल्टीमेटली सूरी जी नूं जदों
मार दिता गया, उन्हों का मर्डर कर दिता गया। उस तो बाद फिर दोबारा ती मैनू 5 बजे उन्होंने वीडियो भेज के धमकाया जा रहा वै वट्सएप के उ 99 नंबर तो भी आ मारता वै सूरी नू। सो वीडियो से थोड़ा जो नंबर जरा एक अनिल अरोड़ा जिहड़ा कि एक बहुत चर्चित केस रहा लुधियाना विच भी तुहाडे नाम जोड़िया जा रहा सी उस भी तुहानू धमकी दित्ती जा रही वह भी थोड़ा स्क्रीनशॉट दिखाऊंगा तुहानू। बिल्कुल आज कुछ स्क्रीनशॉट मैं रखे हुए ने जिहड़े टाइम टू टाइम मैं पुलिस वालों को भी दिखाना दिना वा भेजदा वा जो ये होंगे आ तुम देख सकते हो 92 वाले नंबर तो पाकिस्तान के नंबर तो कॉलिंग हो रही है मैनू धमकाया जा रहा है। ये जिदा ही 92 वाले तो कॉल आती है मैं जॉइंट सीपी साहब नाल ही कॉल करके उसनू दसदा वा पर कोई कार्रवाई नहीं। मैं शरद सत्या चौहान ADGP से उन्होंने भी सारा रिकॉर्ड भेजिया पर हुण तक कोई कार्रवाई नहीं। 92 वाली नंबर तो मैं रेगूलर थ्रैट कॉल आ रही ने। उस तो बाद लैटर जिहड़ियां असीं भेजियां सीगियां 99 वाले नंबर तो थ्रैट कॉल उस तो बाद आई मैनू प्लस 60 वाले नंबर तो 99 वाले नंबर तो थ्रैट कॉल आ रही ने। उस तो बाद एक होर हासोहीनी चीज़ देखी सी जी तुसी गल कर रहे हो एक अतवादी करके खालिस्तानिया का ग्रुप हैगा कोई जो अनिल अरोड़े के उत्ते FIR होंगी है हालांकि मेरा उन्होंने नाल कोई डायरैक्ट कोई भी लिंक नहीं है ना ही मैं कदे उन्होंने उन्होंने केस कोई मेरी इनवॉल्वमेंट कदे हुई है एज एडवोकेट भी पर फिर भी मैनू टारगेट करते हुए इस अतवादी ग्रुप के मेरा नाम पा के सारे पासे फ्लैश किया जाता है कि लुधियाने तो अरुण खुरमी एडवोकेट नू चक लो तो अनिल अरोड़े का पता लगेगा। मैं कि उस तो बाद फिर 92 वाली कॉलिंग तो आ रही है मैनू मैं कि हर वारी मैं आ जिन्हें भी UID नंबर ने यह सारे क्योंकि उन्होंने मैं पुलिस वाले ने कहा है कि सानू दसो ये जी हूँ मैं 28 तरीक नूं दस रहा वा जी 28 तरीक की कॉल हूँ ये चीज़ आ रही है मैनू कि 28 तरीक नूं मैनू दोबारा ती जी सूरी जी दे नाल ग्रुप कॉल दे विच जोड़ के धमकाया जा रहा सीगा जिहदी मैं बकायदा ADGP साहब नूं DGP साहब नूं सारियां नूं आ DGP पंजाब साहब का नंबर है मैं उन्होंने यह सारा भेज के रिकॉर्ड दसिया पर हुण तक कोई कार्रवाई नहीं। सो गल करिए कि कुरमी साहब एक प्रशासन की भूमिका भी ये जी निंदन योग है जो कि इन्ने 16 सिक्योरिटी गार्ड 2 SHO ACP साहब उत्ते खड़े आ फिर भी शरेआम निर्मम हत्या कर दिंदी जिहड़ा बंदा पहला ही जिहड़ा कि जिहनूं इंटैलीजेंस की रिपोर्ट होवेगी ये बंदे दे उत्ते कि इहनूं मारन दी साजिशां हो रहीआं। हीरा जी कल तुसीं देखिआ होणा जदों ये मर्डर हो रहा सी उदों कई कैमरे लाइव चल रहे सीगे जदों मर्डर होया किसी भी पुलिस वाले ने उन्हां दी मदद नहीं कीती उत्थों तक कि जिस बंदे ने फायर किया उहदे वल किसी ने टारगेट भी नहीं किया पुलिस वाले ने। सैकेंडली जदों सूरी जी नूं गोली लग गई उस तों बाद सूरी जी नूं किसी ने चक के गड्डी विच पा के होस्पिटल भेजण दी वी जहमत नहीं चक्की जे हो सकदा वी उह टाइम सिर होस्पिटल पहुंच जांदे क्योंकि जिहड़े उन्हां दे नाल सीगे उन्हां ने दस्सण दे मुताबिक जिहड़ी उन्हां दी डैथ होई है होस्पिटल पहुंचण तों बाद होई है शायद वह टाइम से अगर होस्पिटल पहुंच जाते तो वह बच भी जाते। ये सारा काम जो सरकार या पुलिस एडमिनिस्ट्रेशन करा रही है बहुत गलत है। इन्ने गनमैन होने के बावजूद इन्नी उत्थे पुलिस सिक्योरिटी होने के बावजूद भी बंदा खड़ के गोली मार जाए ये बिना किसी की इनवॉल्वमेंट तो नहीं हो सकता। पर जे एक वड्डी गल इहदे विच इह भी है ना कि कोई भाईचारक की गल ना करे तुसीं हिंदू समाज तो मैं भी हिंदू समाज से इहदा मतलब चोपड़ी रोटी दे चलो तो खुश है जे उन्हों कोई सुक्की दे दो तो जे उन्हों ना इन्हां वल की गल करो तो फिर मतलब साढ़े तो भी मीडिया में भी फिर कल नूं इहदा मारन दी धमकी देणगे इहदा भी विचारक सांझ नहीं विचारक सांझ तो विचारक होनी चाहिए आ गोलियां मारना की अज तुसीं इह केस लड़ दिओ तुहाडे कोल सिख भाईचारा भी आंदा होऊंगा कि तुसीं सिखां नूं फिर सज़ा दवाने हो। हीरा जी तुसीं थोड़ी जिहा देखिया होणा हफ्ता 10 दिन पहले थोड़े एक भाईचारे चों पत्रकार भाईचारे चों एक पत्रकार नूं जान तो मारन दीआं धमकियां दित्तियां गईआं उहदे बच्चिआं नूं चक्कण दीआं धमकियां दित्तियां गईआं उन्होंने कंप्लेंट दित्ती उहदे बेचारे दा कसूर की सीगा उह भी सिख पत्रकार ही सीगा उहने अमृतपाल दे खिलाफ कोई खबर लगा दित्ती सीगी अमृतपाल ने खुद या उहदे समर्थकां ने उहनूं फोन करके इस तरीके नाल धमकाया कि उहदे बच्चिआं तक उह गल पहुंच गई सीगी कि उह तेरे बच्चे वी चक लांगे। मैं कि जिहड़ा पत्रकार भी असीं तो चलो एडवोकेट हैगे आ असीं तो अपना काम करना असीं साडा प्रोफेशन उदां ही तुहाडा प्रोफेशन है जे पत्रकारां नूं भी हुण डरा डरा के खबरां लगवाईआं जा रही हैं जे कोई पत्रकार उहनूं कोई सवाल पुछ लैंदा वै कल असीं देख रहे सीगे अमृतपाल नूं एक सवाल पुछिआ कि मीट खाना पंथ विच अलाउड है और उस पत्रकार नूं उस बंदे ने अमृतपाल ने इन्ने माड़े शब्दां दे विच उहनूं चुप कराया उहदे नाल दे बंदिआं ने चुप कराया कि तुसीं हुण सवाल भी नहीं पुछ सकदे उहनूं जाके जे कोई तुसीं जेनुइन सवाल पुछना जाओ या तुसीं उहदे अगेंस्ट कोई
या ओदे अगेंस्ट कोई सही खबर लगाना चाहो तो तुसी वो नहीं लगा सकते हो। जाने कि हुण पंजाब दे विच जे गल करिए तां माहौल जिहड़ा वध तों वध रोंदा जांदा, जे गल करिए मान सरकार दी, अगले जे असीं मैं अज 39 सालां दा हो चुका, मैं जे अपनी लाइफ दे स्टैंडर्ड जो होश बंदा संभाल लैंदा, मैं 7 to 8 जिहड़े इलैक्शन देख चुका आं जिहड़े कि है सीएम दे, मैं अपनी होश विच ते, पर अगे देखिया जांदा सीगा जदों वोटां नूं 6 महीने रह जांदे सी, ਮਾਹੌਲ ਤਾਂ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਸੀ ਤਾਂ ਕਿ ਲੋਕਾਂ ਦੇ ਤਾਂ ਦਿਲ ਦੇ ਵਿੱਚ ਸਰਕਾਰਾਂ ਵੱਲ ਨਫ਼ਰਤ ਪੈ ਜਾਏ, ਲੋਕ ਦੂਜੀ ਪਾਰਟੀ ਬਾਰੇ ਸੋਚਣ ਮਜਬੂਰ ਹੋ ਜਾਣ। 6 ਮਹੀਨਿਆਂ ਵਿੱਚ ਇੰਨਾ ਅਤਿਆਚਾਰ ਹੋ ਰਿਹਾ, ਇੰਨਾ ਪੰਜਾਬ ਦੇ ਵਿੱਚ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਹੋ ਗਿਆ ਕਿ ਅਸੀਂ ਵੀ ਕਈ ਵਾਰ ਡਰ ਕੇ ਕੋਈ ਲਫ਼ਜ਼ਾਂ ਨੂੰ ਵਿਰਾਮ ਦੇਈਦਾ। ਹੀਰਾ ਜੀ, ਜਦੋਂ ਪਿਛਲੀ ਵਾਰੀ ਸਰਕਾਰ ਇਹੀ ਪਾਰਟੀ ਦੀ ਖੜੀ ਸੀਗੀ, ਇਹੀ ਪਾਰਟੀ ਇਲੈਕਸ਼ਨ ਲੜੀ ਸੀ, ਉਦੋਂ ਜਗ ਜਾਹਰ ਸੀਗਾ ਕਿ ਜਿੰਨੇ ਖਾਲਿਸਤਾਨੀ ਕੱਟੜਪੰਥੀ ਸੀਗੇ ਉਹਨਾਂ ਨੇ ਇਹਨਾਂ ਨੂੰ ਸਪੋਰਟ ਕੀਤੀ, ਉਹਨਾਂ ਨੇ ਇਹਨਾਂ ਨੂੰ ਫਾਈਨਾਂਸ ਕੀਤਾ ਸੀਗਾ, ਮੈਕਸੀਮਮ ਫਾਈਨਾਂਸ ਇਹਨਾਂ ਦਾ ਉੱਥੋਂ ਸੀਗਾ। ਇਹਨਾਂ ਦੇ ਵੱਡੇ ਤੋਂ ਵੱਡੇ ਲੀਡਰ ਕੇਜਰੀਵਾਲ ਤੱਕ ਜਦੋਂ ਪੰਜਾਬ ਆਉਂਦੇ ਸੀਗੇ ਖਾਲਿਸਤਾਨੀਆਂ ਦੀ ਕੋਠੀਆਂ ਦੇ ਵਿੱਚ ਫਾਰਮ ਹਾਊਸ 'ਚ ਰੁਕਦੇ ਸੀਗੇ, ਮੀਡੀਆ ਨੇ ਇਹ ਖਬਰਾਂ ਚਲਾਈਆਂ ਸੀਗੀਆਂ, ਔਰ ਅੱਜ ਉਹਨਾਂ ਦੇ ਫਾਈਨਾਂਸ ਦੇ ਨਾਲ ਇਹ ਜਿੱਤ ਗਏ ਨੇ। 6 ਮਹੀਨੇ ਦੇ ਵਿੱਚ ਇੱਥੇ ਇਹ ਪੰਜਾਬ ਦਾ ਹਾਲ ਹੋ ਗਿਆ ਕਿ ਹਿੰਦੂ ਨੂੰ, ਕ੍ਰਿਸਚਨ ਨੂੰ, ਨੂਰ ਮੈਲੀਏ ਨੂੰ, ਬਾਬਾ ਮੁਰਾਦ ਸ਼ਾਹ ਦਾ ਜਿਹੜਾ ਡੇਰਾ ਉਹਨਾਂ ਨੂੰ, ਉਸ ਤੋਂ ਬਾਅਦ ਰਾਧਾ ਸੋਮੀਆਂ ਨੂੰ, ਉਸ ਤੋਂ ਬਾਅਦ ਨਿਰੰਕਾਰੀਆਂ ਨੂੰ ਘਰਾਂ 'ਚੋਂ ਬਾਹਰ ਨਿਕਲਣਾ ਔਖਾ ਹੋ ਗਿਆ। ਆਪਾਂ ਉਹਨੂੰ ਤਾਂ ਬਲਾਤਕਾਰ ਹੀ ਕਹਿੰਦੇ ਹਾਂ ਸਿਰਸੇ ਵਾਲੇ ਨੂੰ, ਇਹਨਾਂ ਕਾਤਲਾਂ ਨੂੰ ਕੀ ਕਹਾਂਗੇ ਜਿਹੜੇ ਲੋਕਾਂ ਨੂੰ ਧਮਕਾ ਕੇ, ਜਿਹੜੇ ਲੋਕਾਂ ਨੂੰ ਜਾਨ ਦੀਆਂ ਧਮਕੀਆਂ ਦੇ ਕੇ, ਉਹਨਾਂ ਦੇ ਬੱਚਿਆਂ ਦੀਆਂ ਧਮਕੀਆਂ ਦੇ ਕੇ ਆਪਣੇ ਵੱਲ ਦੀ ਗੱਲ ਕਰਾਉਂਦੇ ਨੇ। ਹੁਣ ਮੈਂ ਐਡਵੋਕੇਟ ਹਾਂ, ਮੇਰਾ ਕੀ ਕਸੂਰ ਹੈ ਜੇ ਮੈਂ ਇਹਨਾਂ ਦੇ ਕੇਸ ਲੜ ਰਿਹਾ? ਅਮਿਤ ਅਰੋੜਾ ਦਾ NIA ਵਾਲਾ ਕੇਸ ਮੈਂ ਲੜ ਰਿਹਾ, ਉਹ 'ਚ ਦੱਸੋ ਮੇਰਾ ਕੀ ਕਸੂਰ ਹੈ? ਮੈਨੂੰ ਲਿਫਟ ਦੇ ਬਾਹਰ ਰੋਕ ਕੇ ਮੈਨੂੰ ਧਮਕਾਇਆ ਜਾਂਦਾ ਵਾ ਵੀ ਹੁਣ ਤੂੰ ਕਹਿੰਦਾ ਵੀ ਕੰਪਲੇਂਟਾਂ ਦੇਗਾ ਫਿਰ ਅਸੀਂ ਬੰਦੇ ਤੇਰੇ ਮਗਰ ਪੱਕੇ ਲਗਾ ਦਿੰਦੇ ਹਾਂ। ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਮੈਂ ਪੁਲਿਸ ਵਾਲਿਆਂ ਨੂੰ ਉਹਨਾਂ ਦਾ ਨਾਮ ਲਿਆ, ਮੈਂ ਕਿ ਇਸ ਤਰੀਕੇ ਨਾਲ ਧਮਕੀਆਂ ਦਿੱਤੀਆਂ ਜਾਂਦੀਆਂ, ਔਰ ਮੈਂ ਇੱਥੇ ਨੋਟ ਕਰਾਇਆ ਵਾ, ਔਰ ਮੈਨੂੰ ਲੱਗਦਾ ਕਿ ਪੁਲਿਸ ਐਡਮਿਨਿਸਟ੍ਰੇਸ਼ਨ ਬਿਲਕੁਲ ਵੀ ਪੰਜਾਬ ਦੇ ਵਿੱਚ ਖੁਸ਼ ਨਹੀਂ ਹੈ ਹਿੰਦੂਆਂ ਨੂੰ ਦੇਖ ਕੇ। ਪੁਲਿਸ ਐਡਮਿਨਿਸਟ੍ਰੇਸ਼ਨ ਸਰਕਾਰ ਦੇ ਦਬਾਅ ਦੇ ਹੇਠ ਇਹ ਜਿਹੜੇ ਜੱਗੀ ਜੋਹਲ ਦੇ ਜਿਹੜੇ ਖਾਸਮ ਖਾਸ ਵਕੀਲ ਸਾਹਿਬ ਨੇ ਉਹਨਾਂ ਵੱਲੋਂ ਮੈਨੂੰ ਇਹ ਗੱਲ ਕਹੀ ਗਈ ਹੈ, ਠੀਕ ਹੈ, ਇਸ ਚੀਜ਼ ਦਾ ਮੈਂ ਨੋਟਿਸ 'ਚ ਵੀ ਲਿਆਂਦਾ ਵਾ, ਪਰ ਮੈਨੂੰ ਹੁਣ ਤੱਕ ਮੇਰੀਆਂ ਜਿੰਨੀਆਂ ਵੀ ਰਿਪੋਰਟਾਂ ਨੇ, ਜਿੰਨੀਆਂ ਵੀ ਉਹ UID ਨੰਬਰਸ ਨੇ, ਮੈਨੂੰ ਹੁਣ ਤੱਕ ਨਹੀਂ ਦੱਸਿਆ ਗਿਆ ਉਹਦਾ ਕੀ ਕੀਤਾ ਉਹਨਾਂ ਨੇ। ਤੁਸੀਂ ਇੱਕ ਐਡਵੋਕੇਟ ਹੋ, ਤੁਹਾਡੇ ਨਾਲ ਇੱਦਾਂ ਹੋ ਰਿਹਾ, ਇੱਕ ਐਡਵੋਕੇਟ ਐਡਵੋਕੇਟ ਨੂੰ ਜਿਹੜਾ ਕੀ ਹੈ ਥ੍ਰੈਟ ਕਰ ਰਿਹਾ, ਇੱਧਰੋਂ ਦੀ ਜਿਹੜਾ ਕੀ ਹੈ ਖਾਲਿਸਤਾਨੀ ਜਿਹੜੇ ਕੀ ਹੈ ਖਾਲਿਸਤਾਨ ਦੇ ਗਰਮ ਦਲੀਏ ਆ ਉਹ ਹਿੰਦੂ ਸਮਾਜ ਕ੍ਰਿਸਚਨ ਸਮਾਜ ਦੇ ਉੱਤੇ ਘਾਣਤ ਕਰ ਰਹੇ ਨੇ। ਅਤੇ ਮੈਂ ਹਮੇਸ਼ਾ ਦੋਸਤੋ ਇੱਕ ਗੱਲ, ਸ਼ਿਵ ਸੈਨਾ ਨਾਲ ਮੇਰੀ ਹਮੇਸ਼ਾ ਤਕਰਾਰ ਹੁੰਦੀ ਆ, ਵਿਚਾਰਕ ਤਕਰਾਰ ਹੁੰਦੀ ਆ, ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਕਿ ਮੈਨੂੰ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਡਰ ਦਾ ਮਾਹੌਲ ਨਹੀਂ ਹੈਗਾ, ਪਰ ਮੈਨੂੰ ਨਹੀਂ ਹੈਗਾ, ਪਰ ਮੈਂ ਕਹਿੰਦਾ ਪਰ ਮੇਰੇ ਜਿਹੜੇ ਕਿ ਸਾਥੀ ਆ ਜਿਹੜੇ ਹਿੰਦੂ ਸਮਾਜ ਦੇ ਭੋਲੇ ਭਾਲੇ ਲੋਕ ਆ ਜਿਹਨਾਂ ਨੇ ਕਦੀ ਵਿਚਾਰਿਆਂ ਨੇ ਆਪਣੇ ਰੋਜ਼ੀ ਰੋਟੀ ਦੀ ਕਮਾਨ ਤੋਂ ਸਿਵਾਏ ਕਦੀ ਬਾਹਰ ਦੇਖਿਆ ਨਹੀਂ, ਕੋਈ ਮਾਹੌਲ ਨਹੀਂ ਦੇਖਿਆ, ਉਹਨਾਂ ਨੂੰ ਜਿਹੜਾ ਕਿ ਐਟਮ ਉਹਨਾਂ ਦੇ ਦਿਲ ਦੇ ਉੱਤੇ ਜਿਹੜਾ ਕਿ ਮਾਹੌਲ ਨਜ਼ਰ ਆ ਰਿਹਾ ਉਹ ਮੈਂ ਫੀਲ ਕਰ ਸਕਦਾ, ਮੈਨੂੰ ਦਿਖਦਾ। ਮੈਂ ਸਮਾਜ ਦੇ ਵਿੱਚ ਜਾ ਰਿਹਾ ਹੁਣ, ਜਦੋਂ ਕਿ ਅਸੀਂ ਪੱਤਰਕਾਰ ਦੇ ਪੇਸ਼ੇ ਹੋਣ ਦੇ ਨਾਲ ਜਾਂਦੇ ਹਾਂ, ਲੋਕਾਂ ਦੇ ਮਨ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਆ ਉਹ ਸਾਨੂੰ ਨਜ਼ਰ ਆਉਣ ਲੱਗ ਗਿਆ। ਅਸੀਂ ਸਰਕਾਰਾਂ ਨੂੰ ਨਿੰਦਾ ਕਰਦੇ ਹਾਂ ਕਿ ਸਰਕਾਰਾਂ ਨੂੰ ਜਲਦ ਸਮੇਂ ਰਹਿੰਦੇ ਆ ਜਿਹੜੀਆਂ ਇੱਦਾਂ ਦੇ ਬਿਆਨਬਾਜ਼ੀਆਂ ਦਿੰਦੇ, ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਸੁੱਟਣਾ ਚਾਹੀਦਾ, ਜ਼ਿੰਦਗੀ ਨਰਕ ਤੋਂ ਵੱਧ ਉਹਨਾਂ ਦੀ ਕਰਨੀ ਚਾਹੀਦੀ ਆ। ਮੈਂ ਬੰਦੀ ਸਿੰਘਾਂ ਦੇ ਹੱਕ 'ਚ ਹਮੇਸ਼ਾ ਆਵਾਜ਼ ਬੁਲੰਦ ਕਰਦਾ, ਠੀਕ ਆ ਉਹਨਾਂ ਨੂੰ ਬਾਹਰ ਆਉਣਾ ਚਾਹੀਦਾ, ਸਜ਼ਾ ਪੂਰੀਆਂ ਕਰ ਚੁੱਕੇ ਨੇ, ਦੇ ਜੇ ਗੱਲ ਕਰੀਏ ਸਾਡੇ ਸੰਵਿਧਾਨ ਦੇ ਨਾਲ ਸੰਵਿਧਾਨ ਦੇ ਹਿਸਾਬ ਨਾਲ ਪੂਰੀਆਂ ਸਜ਼ਾ ਕਰ ਚੁੱਕੇ, ਉਹਨਾਂ ਨੂੰ ਬਾਹਰ ਆਉਣਾ ਚਾਹੀਦਾ। ਪਰ ਜਦ ਹਿੰਦੂ ਤਬਕਾ, ਭਾਈਚਾਰਾ, ਅਸੀਂ ਮੀਡੀਆ ਸਾਥ ਦਿੰਦੇ ਹਾਂ ਅਤੇ ਫਿਰ ਕਿਉਂ ਹਥਿਆਰਾਂ ਦੀ ਲੋੜ ਪੈਂਦੀ ਹੈ? ਵੀ ਇੱਕ ਵੱਡਾ ਸਵਾਲ ਜਿਹੜੇ ਤੁਸੀਂ ਦਰਖਾਸਤਾਂ ਦਿੱਤੀਆਂ ਕਰੀ ਤੁਹਾਨੂੰ ਪ੍ਰਸ਼ਾਸਨ ਨੇ ਆ ਕੇ ਜਿਹੜੀ ਹੁਣ ਤੁਹਾਨੂੰ ਪੁੱਛਿਆ ਕੁਛ? ਨਹੀਂ, ਮੈਨੂੰ ਕਦੇ ਨਹੀਂ ਪੁੱਛਿਆ ਜੀ। ਮੈਨੂੰ ਬਿਆਨ ਲੈਣ ਆ ਜਾਂਦੇ ਨੇ, ਬਿਆਨ ਤੋਂ ਬਾਅਦ 2 ਮਹੀਨੇ 4 ਮਹੀਨੇ ਫਿਰ ਬੈਠ ਜਾਂਦੇ ਨੇ। ਮੈਂ ਤਾਂ ਕੱਲ੍ਹ ਵੀ ਜਦੋਂ ਦਰਖਾਸਤ ਜਿਹੜੀ ਹੈ ਮੈਨੂੰ ਧਮਕੀ ਆਈ ਹੈ, ਮੈਨੂੰ ਉਹਨਾਂ ਨੇ, ਮੈਂ ਉਹਨਾਂ ਨੂੰ ਫੋਨ 'ਤੇ ਨੋਟਿਸ 'ਚ ਲਿਆਂਦਾ ਵਾ ਪਹਿਲੇ ਵੀ ਮੈਂ ਆ ਰਿਹਾ ਵਾਂ, ਤੁਸੀਂ ਬੈਠੇ ਹੋ ਕਿ ਨਹੀਂ ਬੈਠੇ ਥਾਣੇ ਜਾਂ ਚੌਂਕੀ? ਉਹ ਕਹਿੰਦੇ ਬੈਠੇ ਹਾਂ। ਫਿਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕੱਲ੍ਹ ਪੁੱਛਿਆ, ਮੈਂ ਕਿਹਾ ਜਿਹੜੀਆਂ ਮੇਰੀਆਂ ਪੁਰਾਣੀਆਂ ਦਰਖਾਸਤਾਂ ਸੀਗੀਆਂ ਜਿਹ 'ਚ ਤੁਸੀਂ ਮੈਨੂੰ ਬਿਆਨ ਵੀ ਲਿੱਤੇ, ਮੇਰਾ ਸਾਰਾ ਕੁਛ ਤੁਸੀਂ ਨੋਟ ਕੀਤਾ, ਮੈਂ ਤੁਹਾਨੂੰ ਸਕਰੀਨਸ਼ੋਟ ਦਿੱਤੇ ਪ੍ਰੂਫ, ਵੀ ਉਹਨਾਂ ਦਾ ਕੀ ਕੀਤਾ? ਉਹ ਮੈਂ ਦੇਖਦਾ ਜੀ, ਕਹਿੰਦੇ ਵੀ ਮੈਂ ਲੱਭਦਾ ਵਾਂ ਕਿੱਥੇ ਹੈ। ਉਹ ਕਹਿੰਦੇ ਨੇ, ਕਹਿੰਦੇ ਜੀ ਤੁਹਾਡੇ ਨਾਲ ਕੋਈ ਇੰਸੀਡੈਂਟ ਹੋਇਆ ਹੁਣ ਤੱਕ? ਕਹਿੰਦੇ ਵੀ ਕੋਈ ਤੁਹਾਡੇ ਤੁਹਾਡੇ ਤੇ ਅਟੈਕ ਹੋਇਆ ਕੋਈ ਹੁਣ ਤੱਕ? ਮੈਂ ਕਿਹਾ ਮਤਲਬ ਕਿ ਜੇ ਤੁਹਾਨੂੰ ਅਟੈਕ ਹੋ ਜਾਏਗਾ ਫਿਰ ਤੁਸੀਂ ਮੈਨੂੰ ਆ ਕੇ ਪੁੱਛੋਗੇ? ਹਾਂ, ਉਹ ਅਟੈਕ ਦੀ ਵੇਟ ਕਰ ਰਹੇ ਨੇ। ਔਰ ਤੁਸੀਂ ਜਿਵੇਂ ਗੱਲ ਕਰ ਰਹੇ ਹੋ ਸਿਰਫ ਹਿੰਦੂਆਂ ਨਾਲ ਨਹੀਂ ਹੋ ਰਿਹਾ, ਅਸੀਂ ਐਜ਼ ਏ ਹਿੰਦੂ ਆਵਾਜ਼ ਤਾਂ ਆਪਣੀ ਘਰ ਬਚਾਉਣ ਲਈ ਚੱਕ ਰਹੇ ਹਾਂ, ਪਰ ਐਜ਼ ਏ ਪੰਜਾਬੀ ਅਸੀਂ, ਇਹ ਸਿਰਫ ਹਿੰਦੂਆਂ ਨਾਲ ਨਹੀਂ ਹੋ ਰਿਹਾ, ਇੱਕ ਗਰੁੱਪ
ਹਿੰਦੂਆਂ ਨਾਲ, ਕ੍ਰਿਸਚਨਾਂ ਨਾਲ, ਮੁਸਲਮਾਨਾਂ ਨਾਲ, ਬਾਕੀ ਦੇ ਜਿੰਨੇ ਆ ਡੇਰੇ ਪ੍ਰੇਮੀ ਨੇ, ਚਾਹੇ ਉਹ ਡੇਰੇ ਵੀ ਕੋਈ ਛੋਟੇ ਨਹੀਂ ਹੈ, ਹਜ਼ਾਰ ਜਾਂ ਲੱਖਾਂ ਕਰੋੜਾਂ ਬੰਦੇ ਉਹਨਾਂ ਨਾਲ ਜੁੜੇ ਹੋਏ ਨੇ, ਉਹ ਜੋ ਸੱਚ ਬੋਲਦੇ ਝੂਠ ਬੋਲਦੇ ਉਹਨਾਂ ਨੂੰ ਬੋਲ ਲੈਂਦੇ ਹੋ। ਤੁਸੀਂ ਠੇਕਾ ਲੈ ਲਿਆ ਤੁਸੀਂ ਸਾਰਿਆਂ ਨੂੰ ਧਮਕਾਉਣ ਦਾ, ਡਰਾਉਣ ਦਾ, ਡੇਰੇ ਬੰਦ ਕਰਾਉਣ ਦਾ। ਅਸੀਂ ਨਹੀਂ ਕਦੇ ਬੋਲੇ, ਕਦੇ ਕ੍ਰਿਸਚਨ ਨਹੀਂ ਬੋਲੇ। ਜੇ ਤੁਹਾਨੂੰ ਲੱਗਦਾ ਵੀ ਕ੍ਰਿਸਚਨ ਕਨਵਰਟ ਕਰ ਰਹੇ ਨੇ, ਤੁਸੀਂ ਆਪਣਾ ਘਰ ਪੱਕਾ ਕਰੋ, ਤੁਸੀਂ ਆਪਣੇ ਘਰ ਦੇ ਬੱਚਿਆਂ ਨੂੰ ਰੋਟੀ ਦਿਓ, ਉਹਨਾਂ ਨੂੰ ਰੋਜ਼ਗਾਰ ਦਿਓ, ਉਹ ਕ੍ਰਿਸਚਨਾਂ ਵੱਲ ਜਾਣ ਹੀ ਨਾ। ਸੋ ਸੁਖਪਾਲ ਲੀਡਰ ਜੀ ਹੈ, ਸੁਖਪਾਲ ਇੰਚਾਰਜ ਜੋ ਕਿ ਕੋਰਟ ਕੰਪਲੈਕਸ ਦੇ, ਤੁਸੀਂ ਦੱਸਿਆ ਸੀ ਉਹਨਾਂ ਨੂੰ ਕੰਪਲੇਂਟਾਂ ਦਿੱਤੀਆਂ, ਉਹਨਾਂ ਨਾਲ ਵੀ ਗੱਲ ਕਰਦੇ, ਦੇਖਦੇ ਉਹਨਾਂ ਦਾ ਕੀ ਕਹਿਣਾ। ਸੋ ਸੁਖਪਾਲ ਜਿਹੜੇ ਕੀ ਹੈ ਇੰਚਾਰਜ ਆ ਕੋਰਟ ਕੰਪਲੈਕਸ ਦੇ ਵਿੱਚ, ਜਿਹੜੀ ਚੌਂਕੀ ਬਣੀ ਆ ਉਹਨਾਂ ਨੂੰ ਕੋਲ ਲਾਈ ਆ, ਦੇਖਦੇ ਉਹਨਾਂ ਦਾ ਕੀ ਕਹਿਣਾ ਆ। ਕਿਉਂਕਿ ਇਹ ਦੱਸਿਆ ਗਿਆ ਕਿ ਵਾਰ ਵਾਰ ਜਿਹੜੀ ਇਹਨਾਂ ਵੱਲੋਂ ਕੰਪਲੇਂਟਾਂ ਦਿੱਤੀਆਂ ਗਈਆਂ ਆ, ਪਰ ਕਿਸੇ ਵੀ ਤਰ੍ਹਾਂ ਦਾ ਇਹਨਾਂ ਦਾ ਹਜੇ ਤੱਕ। ਹੈਲੋ, ਸਤਿ ਸ਼੍ਰੀ ਅਕਾਲ ਸਰ, ਪੱਤਰਕਾਰ ਮਨੋਜ ਹੀਰਾ ਬੋਲਦਾ ਜੀ, ਪ੍ਰਾਈਮ ਉਹਦੇ ਚੈਨਲ ਤੋਂ ਜੀ। ਸੁਖਪਾਲ ਸਰ, ਇੱਕ ਬੇਨਤੀ ਕਰਨਾ ਚਾਹੁੰਦਾ ਸੀ। ਇੱਕ ਜਿਹੜੇ ਕੀ ਆ ਅਰੁਣ ਖੁਰਮੀ ਜੀ ਐਡਵੋਕੇਟ ਨੇ 80-17 ਨੰਬਰ ਕਮਰੇ ਚੋਂ ਸਰ, ਉਹਨਾਂ ਵੱਲੋਂ ਕਾਫੀ ਉਹਨਾਂ ਦੇ ਉੱਤੇ ਥ੍ਰੈਟ ਕਾਲ ਲਾਈਆਂ ਸੀ, ਤੁਹਾਨੂੰ ਜਿਹੜੀਆਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਸਰ, ਕਾਫੀ ਪੁਰਾਣੇ ਲੰਬੇ ਸਮੇਂ ਤੋਂ ਸਰ ਉਹਨਾਂ ਨੂੰ ਹੁਣ ਵੀ ਥ੍ਰੈਟ ਕਾਲ ਆ ਰਹੇ ਸਰ, ਕੀ ਉਹਨਾਂ ਤੇ ਕਾਰਵਾਈ ਹੋ ਰਹੀ ਹੈ? ਦਰਖਾਸਤਾਂ ਦਿੱਤੀਆਂ ਹੋਈਆਂ ਪਿੱਛੇ ਕਾਫੀ ਲੰਬੇ ਸਮੇਂ ਤੋਂ, ਜਿਹੜੇ ਤੁਸੀਂ ਇਹਨਾਂ ਦੇ ਬਿਆਨ ਵੀ ਲੈ ਕੇ ਉੱਤੇ ਸਰ ਕੀ ਕੀ ਕਰ ਜੀ ਜੀ ਸਰ, ਇੱਕ ਸਵਾਲ ਇਹ ਵੀ ਖੜਾ ਹੁੰਦਾ ਕਿ ਇੰਨੀਆਂ ਲੰਬਾ ਸਮਾਂ ਜਿਹੜੀਆਂ ਦਰਖਾਸਤਾਂ ਪੈਂਡਿੰਗ ਪਈਆਂ ਰਹਿੰਦੀਆਂ ਨੇ, ਕੋਈ ਜੀ ਕੋਈ ਹਮਲਾ ਤਾਂ ਨੀ ਹੋਇਆ ਤੁਹਾਡੇ ਘਰ? ਸੁਖਪਾਲ ਜੀ ਨੇ ਦੱਸਿਆ ਇਹ ਇੱਕ ਪਾਰਟ ਹੈ, ਇਹ ਕੋਰਟ ਦੇ ਸਾਡੇ ਚੌਂਕੀ ਇੰਚਾਰਜ ਨੇ, ਜਿਹੜੇ ਮੇਰੇ ਰੈਜੀਡੈਂਸ ਦੇ ਨੇ ਉਹ ਸੁਦਰਸ਼ਨ ਜੀ ਆ। ਜਿਹੜੀਆਂ ਹੁਣ ਮੈਂ ਦੂਸਰੀਆਂ ਜਿਹੜੀਆਂ ਦਰਖਾਸਤਾਂ ਤੁਹਾਨੂੰ ਮੈਂ ਜਿਹੜਾ ਦੱਸਿਆ ਕਿ ਹਾਲੇ ਤਾਂ ਕੋਈ ਅਟੈਕ ਤਾਂ ਨਹੀਂ ਹੋਇਆ ਕਦੇ ਤੁਹਾਡੇ ਤੇ, ਕਦੇ ਕੁਛ ਹੋਇਆ ਤਾਂ ਨਹੀਂ, ਉਹ ਮੇਰੇ ਆ ਰੈਜੀਡੈਂਸ ਵਾਲੀਆਂ ਜਿਹੜੀਆਂ ਦਰਖਾਸਤਾਂ ਚੱਲਦੀਆਂ। ਸੁਦਰਸ਼ਨ ਜੀ ਨੇ ਕਿਹਾ, ਸੋ ਸੁਦਰਸ਼ਨ ਜੀ ਨੂੰ ਵੀ ਕੋਲ ਲਾਉਂਦੇ ਹਾਂ ਜੋ ਕਿ ਕਿਲਾ ਚੌਂਕੀ। ਸੁਦਰਸ਼ਨ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬੋਲ ਜੀ। ਪੱਤਰਕਾਰ ਮਨੋਜ ਹੀਰਾ ਬੋਲਦਾ ਜੀ, ਪ੍ਰਾਈਮ ਉਹਦੇ ਨਿਊਜ਼ ਚੈਨਲ ਤੋਂ। ਹਾਂ ਜੀ, ਰੋ ਜੀ, ਰੋ ਜੀ, ਕੀ ਹਾਲ ਹੈ ਜੀ? ਨਮਸਕਾਰ ਜੀ। ਨਮਸਕਾਰ ਸੁਦਰਸ਼ਨ ਜੀ, ਮੈਂ ਅਰੁਣ ਖੁਰਮੀ ਜੀ ਦੇ ਘਰ ਬੈਠਾ ਜੋ ਕਿ ਐਡਵੋਕੇਟ ਹੈ, ਜਿਨ੍ਹਾਂ ਨੂੰ ਕਾਫੀ ਲੰਬੇ ਥ੍ਰੈਟ ਕੋਲ ਆਉਂਦੀਆਂ ਰਹੀਆਂ ਨੇ। ਕੱਲ ਜਿਹੜੇ ਕਿ ਸੁਧੀਰ ਸੂਰੀ ਦੇ ਵੀ ਜਿਹੜੇ ਵਕੀਲ ਨੇ ਤੇ ਹੋਰ ਹਿੰਦੂ ਆਗੂਆਂ ਦੇ ਵੀ ਵਕੀਲ ਇਹੀ ਨੇ ਸਰ, ਪਰ ਇਹਨਾਂ ਦੇ ਅਸੀਂ ਆਏ ਸੀ, ਇਹਨਾਂ ਵੱਲੋਂ ਕਿਹਾ ਗਿਆ ਕਿ ਮੈਨੂੰ ਕਾਫੀ ਸਮੇਂ ਤੋਂ ਮੈਂ ਦਰਖਾਸਤਾਂ ਦਿੱਤੀਆਂ ਪਰ ਕੋਈ ਸੁਣਵਾਈ ਨਹੀਂ ਹੋ ਰਹੀ, ਇੱਕ ਐਡਵੋਕੇਟ ਦੀ ਸੁਣਵਾਈ ਨਹੀਂ ਹੋ ਰਹੀ ਤਾਂ ਆਮ ਜਨਤਾ ਦਾ ਸਰ ਕੀ ਹੋਏਗਾ? ਮੈਨੂੰ ਖਤਰਾ ਹੈਗਾ, ਮੇਰੇ ਪਰਿਵਾਰ ਨੂੰ ਵੀ ਖਤਰਾ, ਥ੍ਰੈਟ ਕੋਲ ਆਉਂਦੀਆਂ ਪਈਆਂ ਨੇ। ਕੱਲ ਸੁਧੀਰ ਸੂਰੀ ਦਾ ਜਦੋਂ ਕਤਲ ਹੁੰਦਾ, ਚੰਦ
ਮਿੰਟਾਂ ਬਾਅਦ ਹੀ ਇਹਨਾਂ ਨੂੰ ਵੀਡੀਓ ਪਾ ਕੇ ਧਮਕੀ ਦਿੱਤੀ ਜਾਂਦੀ ਹੈ ਵੀ ਆਹ ਦੇਖ ਲੈ ਕੀ ਹਾਲ ਕੀਤਾ ਆ, ਤੇ ਹੋਰ ਵੀ ਜਿਹੜੇ ਇਹਨਾਂ ਦੇ ਭਗਵਾਨਾਂ ਬਾਰੇ ਅਪਸ਼ਬਦ ਬੋਲੇ ਜਾਂਦੇ ਆ। ਤੇ ਇਹ ਕਹਿੰਦੇ ਵੀ ਜਦੋਂ ਮੈਂ ਇੰਚਾਰਜ ਸਾਹਿਬ ਨੂੰ ਕਹਿੰਦਾ ਤਾਂ ਇੰਚਾਰਜ ਸਾਹਿਬ ਕਹਿੰਦੇ ਆ ਵੀ ਮੈਂ ਹਜੇ ਤੁਹਾਡੇ ਨਾਲ ਵੀ ਜਦੋਂ ਕੁਛ ਹੋਇਆ ਤਾਂ ਨਹੀਂ ਹੈਗਾ, ਮੈਂ ਤੁਹਾਡੇ ਕਹਿ ਸਕਦਾ ਮਾੜਾ ਜੀ ਸੁਦਰਸ਼ਨ ਜੀ, ਅਸੀਂ ਵੀ ਤੁਹਾਡੇ ਤੋਂ ਇਹੀ ਉਮੀਦ ਕਰਦੇ ਹਾਂ ਕਿਉਂਕਿ ਪੰਜਾਬ ਦਾ ਮਾਹੌਲ ਦੁਬਾਰਾ ਜਿਹੜਾ ਨਾ ਜਾਵੇ, ਕਿਉਂਕਿ ਤੁਹਾਡੇ ਉੱਤੇ ਵੀ ਫਿਰ ਗਾਜ ਗਿਰਦੀ ਆ। ਬੇਸ਼ਕ ਤੁਸੀਂ ਆਪਣੇ ਵੱਲੋਂ ਡਿਊਟੀ ਬਿਹਤਰ ਕਰਦੇ ਹੋਵੋਗੇ, ਪਰ ਜਦੋਂ ਕੋਈ ਇੱਧਰ ਕੰਮ ਹੋ ਜਾਂਦਾ ਤਾਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈ ਜਾਂਦਾ। ਪਿਛਲੀ ਵਾਰ ਵੀ ਜਦੋਂ ਹੁੰਦਾ ਕੀ ਆ, ਮੈਂ ਤੁਹਾਨੂੰ ਜਿਵੇਂ ਦੱਸਿਆ ਗਾ ਜਿਹੜੀ ਚੌਂਕੀ ਵੀ ਜਾ ਕੇ ਕੰਪਲੇਂਟ ਦਵੋ, ਉਹ ਨਾਲ ਪਹਿਲੇ ਸਭ ਤੋਂ ਪਹਿਲੇ ਚਾਹੇ ਮਜ਼ਾਕ ਚ ਚਾਹੇ ਜਿਵੇਂ ਵੀ ਕੋਈ ਅਟੈਕ ਤਾਂ ਨੀ ਹੋਇਆ ਤੁਹਾਡੇ ਤੇ? ਮੈਂ ਕੱਲ ਬਕਾਇਦਾ ਦੱਸ ਕੇ ਆਇਆ ਵਾ ਕਿ ਜਦੋਂ ਅਟੈਕ ਹੋਇਆ ਸੀ ਮੈਂ ਉਦੋਂ ਕੰਪਲੇਂਟ ਦਿੱਤੀ ਸੀ। 8 ਨੰਬਰ ਵੀ ਗਈ, 5 ਨੰਬਰ ਵੀ ਗਈ। ਪਹਿਲੇ 5 ਨੰਬਰ ਗਈ, 5 ਨੰਬਰ ਵਾਲਿਆਂ ਨੇ ਬੰਦ ਕਰਕੇ 8 ਚ ਭੇਜਤੀ ਵੀ ਸਾਡਾ ਏਰੀਆ ਨੀ ਪੈਂਦਾ, ਸੜਕ ਦਾ ਇਧਰਲਾ ਪਾਸਾ, ਸੜਕ ਦਾ ਇਧਰਲਾ ਪਾਸਾ। ਤੁਹਾਡੇ ਅਟੈਕ ਹੋਇਆ ਸੀ ਉੱਪਰ? ਮੇਰੇ ਗੱਡੀ ਨੂੰ 2 ਮੋਟਰਸਾਈਕਲ ਵਾਲਿਆਂ ਨੇ ਰੋਕਿਆ ਸੀਗਾ, ਉਹਨਾਂ ਨੇ ਮੂੰਹ ਤੇ ਕੱਪੜੇ ਬੰਨੇ ਸੀ। ਇੱਕ ਬੰਦੇ ਨੇ ਪਿੱਛੋਂ ਆ ਕੇ ਗੱਡੀ ਦੇ ਵਿੱਚ ਮੋਟਰਸਾਈਕਲ ਮਾਰਿਆ। ਪਹਿਲੇ ਉਹ ਮੈਨੂੰ ਰੁਟੀਨ ਚ ਸੀਗਾ ਵੀ ਮੋਟਰਸਾਈਕਲ ਪਿੱਛੋਂ ਵੱਜਿਆ ਵੀ ਦੇਖਾਂ ਕੀ ਹੈ। ਮੈਂ ਗੱਡੀ ਰੋਕ ਕੇ ਮੋਟਰਸਾਈਕਲ ਵਾਲਿਆਂ ਨੂੰ ਰੋਕਿਆ ਵਾ, ਜਦ ਨੂੰ ਪਿੱਛੋਂ ਮੋਟਰਸਾਈਕਲ ਹੋਰ ਆਇਆ ਉਹਨਾਂ ਨੇ ਮੈਨੂੰ ਰੋਕਿਆ ਆ ਕੇ। ਉਹਨਾਂ ਨੇ ਇੱਕੋ ਹੀ ਗੱਲ ਕਹੀ ਆ ਵੀ ਤੈਨੂੰ ਸ਼ਿਕਾਇਤਾਂ ਦੇਣ ਦਾ ਬਹੁਤ ਸ਼ੌਂਕ ਹੈ ਤੇ ਕੇਸ ਲੜਨ ਦਾ। ਮੇਰੇ ਦਿਮਾਗ ਸੀਗਾ ਵੀ ਸ਼ਾਇਦ ਕੋਈ ਇਦਾਂ ਦਾ ਹੋਵੇ ਕਿਉਂਕਿ ਕਈ ਹੋਰ ਕੇਸ ਨੇ, ਹੁਣ ਪਤਾ ਨੀ ਕੀ ਹੋ ਸਕਦਾ ਵਾ। ਪਰ ਰੁਟੀਨ ਚ ਮੈਂ ਉਹਦੀ ਇੱਕ ਕੰਪਲੇਂਟ ਪਾਤੀ, ਉਹ ਜਿਹੜੀ ਚਲੇਗੀ ਮਾਰਕੋ ਕੇ DGP ਸਾਹਿਬ ਕੇ ਕਮਿਸ਼ਨਰ ਸਾਹਿਬ ਤੋਂ 5 ਨੰਬਰ ਥਾਣੇ ਤੇ। 5 ਨੰਬਰ ਥਾਣੇ ਪਹਿਲੇ ਹਫਤਾ 10-20 ਦਿਨ ਪਈ ਰਹੀ, ਉਸ ਤੋਂ ਬਾਅਦ ਉੱਥੋਂ ਵਾਪਿਸ ਚਲੇਗੀ 8 ਨੰਬਰ ਥਾਣੇ, ਵੀ ਸਾਡਾ ਏਰੀਆ ਨੀ ਪੈਂਦਾ। 8 ਨੰਬਰ ਥਾਣੇ ਬਿਨਾਂ ਮੇਰੇ ਬਿਆਨ ਲਿੱਤੇ IO ਨੇ ਉਹ ਕੰਪਲੇਂਟ ਬੰਦ ਕਰਤੀ ਕਿ ਅਸੀਂ ਜੀ ਉੱਥੋਂ ਪਤਾ ਕੀਤਾ ਨਹੀਂ ਹੈ। ਮੈਂ ਉਹਨੂੰ IO ਨੂੰ ਪੁੱਛਿਆ ਕਿਸੇ ਦਾ ਬਿਆਨ ਲਿਖਿਆ ਤੁਸੀਂ, ਕਿਹਨੂੰ ਮਿਲਿਓ, ਮੈਨੂੰ ਉਹਦੇ ਸਾਹਮਣੇ ਮਿਲਾਓ ਵੀ ਕੌਣ ਬੰਦਾ ਉੱਥੇ ਮੌਕੇ ਤੇ ਖੜਾ ਸੀਗਾ, ਵੀ ਮੈਨੂੰ ਵੀ ਉਹਨੂੰ ਤਸਦੀਕ ਕਰਾਓ। ਬਾਅਦ ਚੋਂ ਫਿਰ ਉਹ ਮੇਰੇ ਕੋਲ ਮਾਫੀਆਂ ਮੰਗਣ ਲੱਗ ਪਏ, ਨਹੀਂ ਜੀ ਸਾਡੇ ਕੋਲ ਗਲਤੀ ਹੋ ਗਈ, ਉਹ ਮੇਰੇ ਤੇ ਪ੍ਰੈਸ਼ਰ ਸੀਗਾ ਵੀ ਮੈਂ ਕੰਪਲੇਂਟ ਬੰਦ ਕਰਨੀ ਸੀਗੀ, ਮੈਂ ਆਪਣੇ ਕੇਸ ਖਤਮ ਕਰਨੇ ਹੁੰਦੇ, ਸਾਡਾ ਟਾਈਮ ਲਿਮਿਟ ਹੁੰਦੀ ਹੈ, ਮੈਂ ਤਾਂ ਭੇਜਤੀ ਵੀ ਤੁਹਾਡੇ ਤੇ ਕਿਹੜਾ ਮੁੜ ਕੇ ਕੋਈ ਅਟੈਕ ਹੋਇਆ, ਤੁਹਾਨੂੰ ਕਿਹੜਾ ਕੋਈ ਖਤਰਾ। ਮੈਂ ਕਿ ਇਹ ਕਈ ਵਾਰੀ ਇਹ ਚੀਜ਼ਾਂ ਹੋਈਆਂ ਇਹ ਵੀ। ਉਸ ਤੋਂ ਬਾਅਦ ਜਦੋਂ ਇਹ ਕੰਪਲੇਂਟਾਂ ਥਰੈਟ ਕਾਲ ਵਾਲਿਆਂ ਦਿੱਤੀਆਂ, ਇਹ ਹੁਣ ਕੱਲ CID ਵਾਲੇ ਮਲਕੀਤ ਸਿੰਘ ਆਏ ਸੀਗੇ ਮੇਰੇ ਕੋਲ ਇੰਟੈਲੀਜੈਂਸ ਵਾਲੇ, ਇਹਨਾਂ ਦੀ ਵੀ ਪਹਿਲੀ ਇਹੀ ਸੀਗੀ ਹੁਣ ਤੱਕ ਕੋਈ ਅਟੈਕ ਤਾਂ ਨਹੀਂ ਹੋਇਆ ਤੁਹਾਡੇ ਵੱਲੋਂ ਕੋਈ, ਯਾਨੀ ਵੇਟ ਕਰ ਰਹੇ ਨੇ ਵੀ ਜਦੋਂ ਤੁਹਾਡਾ ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਹੋ ਵੀ ਇਹ ਵੀ ਇਹਨਾਂ ਨੇ ਵੀ ਕੱਲ ਇਹੀ ਵਰਡਿੰਗ ਯੂਜ਼ ਕੀਤੀ, ਕੋਈ ਅਟੈਕ ਤਾਂ ਨਹੀਂ ਹੋਇਆ ਹੁਣ ਤੱਕ ਤੁਹਾਡੇ ਤੇ, ਤੁਹਾਡੇ ਤੇ ਕੋਈ ਹਮਲਾ ਤਾਂ ਨਹੀਂ ਹੋਇਆ। ਮੈਂ ਹਰ ਵਾਰੀ ਇਹ ਚੀਜ਼ ਆ ਵੀ ਇਹ ਹਮਲੇ ਦੀ ਵੇਟ ਕਰਦੇ, ਨਾਲੇ ਮੈਂ ਤਾਂ ਇਹ ਕਹਿੰਦਾ ਵਾ ਕਿ ਮੇਰਾ ਕੋਈ ਵੀ ਇਦਾਂ ਦਾ ਲਿੰਕ ਨਹੀਂ ਹੈ ਕਿ ਉਹ ਸ਼ਿਵ ਸੈਨਾ ਵਾਲੇ ਧਰਨੇ ਦੇਣ, ਮੁਜ਼ਾਹਰੇ ਕਰਨ, ਜੋ ਮਰਜ਼ੀ ਕਰਨ। ਮੈਂ ਤਾਂ ਆਪਣੇ ਧਰਮ ਨੂੰ ਦੇਖ ਕੇ, ਆਪਣੇ ਪ੍ਰੋਫੈਸ਼ਨ ਨੂੰ ਦੇਖ ਕੇ ਜੋ ਸੇਵਾ ਕਰ ਸਕਦਾ ਵਾਂ, ਮੈਂ ਉਹਨਾਂ ਦੇ ਲੀਗਲ ਕੇਸ ਲੜ ਰਿਹਾ ਵਾਂ, ਮੈਂ ਲੀਗਲ ਕੇਸ ਹੁਣ ਵੀ ਲੜ ਰਿਹਾ, ਅੱਗੋਂ ਵੀ ਲੜਦੇ ਰਹਾਂਗਾ, ਜਿਹੜਾ ਕਿ ਮੇਰਾ ਕੰਮ ਹੈ, ਮੇਰਾ ਪ੍ਰੋਫੈਸ਼ਨ ਹੈ। ਉਹਦੇ ਵਿੱਚ ਵੀ ਮੈਨੂੰ ਧਮਕੀਆਂ ਦੇਣੀਆਂ ਕਿ ਮੈਂ ਆਪਣਾ ਪ੍ਰੋਫੈਸ਼ਨ ਨਾ ਓਬੇ ਕਰਾਂ, ਇਹ ਚੀਜ਼ ਤਾਂ ਬਹੁਤ ਗਲਤ ਹੈਗੀ ਆ। ਔਰ ਇਹ ਚੀਜ਼ ਤਾਂ ਪਹਿਲੇ ਅੱਤਵਾਦ ਵੇਲੇ ਵੀ ਨਹੀਂ ਹੋਈ ਸੀਗੀ, ਜਦੋਂ ਇਹ ਕਹਿੰਦੇ ਨਾ ਭਿੰਡਰਾਂ ਵਾਲੇ ਨੂੰ ਜਿਹਨੂੰ ਇਹ ਗੁਰੂ ਮੰਨਦੇ ਨੇ, ਤੇ ਇਹ ਤਾਂ ਉਸ ਵੇਲੇ ਵੀ ਕਦੇ ਨਹੀਂ ਹੋਈ ਸੀਗੀ ਕਿ ਪ੍ਰੋਫੈਸ਼ਨਲ ਬੰਦਿਆਂ ਨੂੰ ਇੱਦਾਂ ਧਮਕਾ ਕੇ ਰੋਕਿਆ ਗਿਆ ਹੋਵੇ।
ਸੋ ਅਸੀਂ ਵੀ ਕੜੀ ਨਿੰਦਾ ਕਰਦੇ ਹਾਂ ਜਦੋਂ ਵਿਚਾਰਕ ਸਾਂਝ ਦੇ ਵਿੱਚ ਜਦੋਂ ਹਥਿਆਰ ਆ ਜਾਂਦੇ ਨੇ ਅਤੇ ਫਿਰ ਇਹ ਜਿਹੜੇ 9 ਮਾਸ ਦੇ ਰਿਸ਼ਤੇ ਵਾਲੀਆਂ ਗੱਲਾਂ ਹੁੰਦੀਆਂ ਨੇ ਇਹ ਵੀ ਕਿਤੇ ਦੂਰ ਦੂਰ ਨਜ਼ਰ ਆਉਂਦੀਆਂ। 84 ਵੇਲੇ ਇਹ ਬਹੁਤ ਸਾਰੀਆਂ ਗੱਲਾਂ ਹੋਈਆਂ ਜਿਹਦੇ ਵਿੱਚ ਭਾਈਚਾਰਕ ਸਾਂਝ ਖਰਾਬ ਹੋਈ ਆ, ਉਸ ਮਾਹੌਲ ਨੂੰ, ਉਸ ਦਰਦ ਨੂੰ ਸੰਤਾਪ ਭੋਗਦੇ ਆ ਜੇ ਭੁੱਲਣ। ਅਸੀਂ ਆਪ ਭੋਗ ਕੇ ਹਟੇ ਹਾਂ, ਤੁਸੀਂ ਦੇਖਿਆ 6-10 ਮਹੀਨੇ ਪਹਿਲੇ ਸਾਡੇ ਕੋਰਟ 'ਚ ਬੰਬ ਬਲਾਸਟ ਹੋਇਆ ਜੀ, ਤੁਸੀਂ ਦੇਖੋ ਸੀ ਵੀ RDX ਵਰਗਾ ਬਲਾਸਟ ਸਾਡੇ ਕੋਰਟ ਦੇ ਵਿੱਚ ਹੋ ਗਿਆ, ਜਿਹੜੀ ਨਾਰਥ ਇੰਡੀਆ ਦੀ ਸਭ ਤੋਂ ਵੱਡੀ ਤੇ ਸਭ ਤੋਂ ਸਿਕਿਓਰ ਬਿਲਡਿੰਗ ਹੈ ਜੀ। ਔਰ ਉੱਥੇ ਵੀ ਜਿੱਥੇ ਬਲਾਸਟ ਹੋਇਆ ਮੇਰੇ ਕੋਲ ਪ੍ਰੂਫ ਨੇ, ਮੈਂ ਉਸ ਵੇਲੇ ਵੀ ਇਹ ਲੈਟਰਾਂ ਭੇਜੀਆਂ ਸੀਗੀਆਂ, ਔਰ ਸਭ ਤੋਂ ਪਹਿਲਾ ਬੰਦਾ ਮੈਂ ਲਾਈਵ ਸੀਗਾ ਉਸ ਬਲਾਸਟ ਵਾਲੀ ਜਗ੍ਹਾ ਤੋਂ, ਕਿਉਂਕਿ ਮੈਂ ਉਸ ਬਲਾਸਟ ਦੇ ਜਗ੍ਹਾ ਤੇ ਬਿਲਕੁਲ ਨਾਲ ਖੜਾ ਸੀਗਾ ਜਿੱਥੇ ਬਲਾਸਟ ਹੋਇਆ। ਕੋਰਟ ਦੇ ਬਿਲਕੁਲ ਬਾਹਰ ਮੈਂ ਸੀਗਾ ਔਰ ਮੇਰੇ ਸਾਹਮਣੇ ਬਾਥਰੂਮ ਸੀਗਾ ਜਿਹਦੇ ਅੰਦਰ ਬਲਾਸਟ ਹੋਇਆ। ਪਤਾ ਨਹੀਂ ਉਹ ਬਲਾਸਟ ਕਿਹਦੇ ਲਈ ਹੋਇਆ ਸੀਗਾ। ਸਭ ਤੋਂ ਜ਼ਿਆਦਾ ਤਾਂ ਅਸੀਂ ਪ੍ਰੋਫੈਸ਼ਨਲ ਬੰਦੇ ਭੁਗਤ ਰਹੇ ਹਾਂ, ਅਸੀਂ ਵਕੀਲ ਭੁਗਤ ਰਹੇ ਹਾਂ ਜਿਹਨਾਂ ਦਾ ਕੰਮ ਇੱਕੋ ਜਗ੍ਹਾ ਤੇ ਬੈਠ ਕੇ, ਅਸੀਂ ਤਾਂ ਉੱਥੋਂ ਕਿਤੇ ਬਾਹਰ ਵੀ ਜਾ ਕੇ ਕੰਮ ਨਹੀਂ ਕਰ ਸਕਦੇ ਵੀ ਅਸੀਂ ਆਪਣੀ ਕਿਤੇ ਹੋਰ ਤੁਰ ਕੇ ਕਿਤੇ ਹੋਰ ਜਾ ਕੇ ਕੰਮ ਕਰ ਲਈਏ। ਤੁਸੀਂ ਇਹ ਦੇਖੋ ਵੀ ਕੋਰਟ ਵਰਗੀ ਜਗ੍ਹਾ ਤੇ ਇਹ ਖਾਲਿਸਤਾਨੀ ਬੰਦੇ ਅਟੈਕ ਕਰਨ ਲੱਗ ਪਏ, ਤੇ ਉਸ ਬੰਦੇ ਨੇ ਕਿਤੇ ਇਹ ਥੋੜਾ ਦੇਖਿਆ ਹੋਣਾ ਵੀ ਉੱਥੇ ਕੋਈ ਸਿੱਖ ਮਾਰ ਰਿਹਾ ਜਾਂ ਹਿੰਦੂ ਮਾਰ ਰਿਹਾ ਜਾਂ ਮੁਸਲਮਾਨ ਮਾਰ ਰਿਹਾ ਜਾਂ ਕ੍ਰਿਸਚਨ ਮਾਰ ਰਿਹਾ, ਉਹ ਬੰਦਾ ਤਾਂ ਆਪਣਾ ਅਟੈਕ ਕਰਨ ਆ ਗਿਆ, ਕਿਸ ਕੋਈ ਵੀ ਮਰ ਜਾਂਦਾ ਉਹਦੇ ਵੱਲੋਂ। ਇਹ ਬੰਦੇ ਕਿਹੜੇ ਕੌਮ ਦੇ ਨੂੰ ਰਿਪ੍ਰਜੈਂਟ ਕਰ ਰਹੇ ਨੇ ਜਿਹੜੇ ਬੰਦੇ ਇੱਦਾਂ ਆਪਣੇ ਬੰਦਿਆਂ ਨੂੰ ਵੀ ਮਾਰ ਰਹੇ ਨੇ? ਹੋ ਸਕਦਾ ਉੱਥੇ ਕਈ ਤਰ੍ਹਾਂ ਦੇ ਬੰਦੇ ਮਾਰਦੇ, ਕਈ ਕਮਿਊਨਿਟੀਜ਼ ਦੇ ਬੰਦੇ ਮਾਰਦੇ। ਇਸ ਕਰਕੇ ਅਸੀਂ ਤਾਂ ਬਹੁਤ ਜ਼ਿਆਦਾ ਭੁਗਤ ਰਹੇ ਹਾਂ। ਅਸੀਂ ਤਾਂ ਉਸ ਕਮਰੇ 'ਚ ਬੈਠਣਾ ਵਾ ਜਿੱਥੇ ਕੋਈ ਵੀ ਆ ਕੇ ਕਿਸੇ ਵੇਲੇ ਵੀ ਐਂਟਰ ਕਰ ਜਾਂਦਾ, ਜੋ ਉੱਥੇ ਹਰ ਤਰ੍ਹਾਂ ਦਾ ਉਗਰਵਾਦੀ, ਹਰ ਤਰ੍ਹਾਂ ਦਾ ਉੱਥੇ ਮਰਡਰਰ, ਹਰ ਤਰ੍ਹਾਂ ਦਾ ਉੱਥੇ ਨਸ਼ੇਬਾਜ, ਹਰ ਬੰਦਾ ਆਉਂਦਾ ਉੱਥੇ। ਇਸ ਕਰਕੇ ਕੋਰਟ ਕੰਪਲੈਕਸ ਦੀ ਜੇ ਸਿਕਿਉਰਿਟੀ ਨਹੀਂ ਹੈ, ਤੁਸੀਂ ਆਪ ਸੋਚੋ ਪਬਲਿਕ ਦੀ ਕੀ ਹੋਏਗੀ। ਸੋ ਅਸੀਂ ਵੀ ਸਮੇਂ ਰਹਿੰਦੇ ਮਾਨ ਸਰਕਾਰ ਨੂੰ ਕਹਾਂਗੇ ਕਿ ਤੁਹਾਡੇ ਹੱਥ ਪੰਜਾਬ ਵਾਸੀਆਂ ਨੇ ਬਾਗਡੋਰ ਦਿੱਤੀ ਹੈ ਇੱਕ ਸੁਨਹਿਰਾ ਰੰਗਲਾ ਪੰਜਾਬ ਬਣਾਉਣ ਦੀ, ਪਰ ਰੰਗਲਾ ਪੰਜਾਬ ਰੰਗਾਂ ਨਾਲ ਬਣਦਾ ਕਿ ਨਾ ਕਿ ਖੂਨ ਦੀ ਸ਼ਾਹੀ ਨਾਲ ਬਣਦਾ, ਜੋ ਕਿ ਇਸ ਟਾਈਮ ਹਿੰਦੂਆਂ ਦੇ ਖੂਨ ਨਾਲ ਸ਼ਾਇਦ ਲਿਖਣੀ ਸ਼ੁਰੂ ਹੋ ਚੁੱਕੀ ਆ। ਆਉਣ ਵਾਲੇ ਸਮੇਂ 'ਚ ਸ਼ਾਇਦ ਹੋਰ ਵੀ ਪ੍ਰਭਾਵਿਤ ਹੋ ਸਕਦੇ ਨੇ ਹਿੰਦੂ ਲੀਡਰ, ਪਰ ਬਹੁਤ ਸਮੇਂ ਰਹਿੰਦੇ ਜੇ ਨਾ ਸਾਂਭਿਆ ਗਿਆ ਤੇ ਅਸੀਂ ਸਿੱਧੇ ਤੌਰ 'ਤੇ ਨਿਖੇਧੀ ਕਰਦੇ ਹਾਂ ਪੰਜਾਬ ਸਰਕਾਰ ਦੀ ਵੀ। ਅਸੀਂ ਫਿਰ ਸੈਂਟਰ ਸਰਕਾਰ ਨੂੰ ਆਪਣੇ ਇੱਕ ਹਿੰਦੂ ਹੋਣ ਦੇ ਨਾਤੇ ਵੀ ਮੈਂ ਵੀ ਮੰਗ ਕਰਦਾ ਕਿ ਸਾਨੂੰ ਹਿੰਦੂਆਂ ਨੂੰ ਸੁਰੱਖਿਅਤ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਆ। ਸੋ PM ਮੋਦੀ ਸਾਹਿਬ ਨੂੰ ਅਸੀਂ ਵੀ ਬੇਨਤੀ ਕਰਾਂਗੇ ਕਿ ਪੰਜਾਬ ਦੇ ਮੂਲ ਉੱਤੇ ਵੀ ਗੌਰ ਕੀਤਾ ਜਾਵੇ, ਜੇ ਪੰਜਾਬ ਸਰਕਾਰ ਤੋਂ ਨਹੀਂ ਸੰਭਲਦਾ ਤਾਂ ਆਪਣੇ ਹੱਥਾਂ 'ਚ ਲੈ ਕੇ ਪੰਜਾਬ ਸਰਕਾਰ ਦੀ ਬਾਗਡੋਰ ਕੀਤੀ ਜਾਵੇ, ਤਾਂ ਕਿ ਇੱਕ ਸਾਡੇ ਪ੍ਰੋਫੈਸ਼ਨਲ ਜਿਹੜਾ ਕੀ ਆ ਜਰਨਲਿਜ਼ਮ ਜਾਂ ਕਿ ਇੱਕ ਐਡਵੋਕੇਟ ਦਾ, ਉਹਨੂੰ ਧਮਕਾਇਆ ਨਾ ਜਾ ਸਕੇ, ਕਿਉਂਕਿ ਅਸੀਂ ਆਪਣੇ ਵਿਚਾਰ ਲੋਕਾਂ 'ਤੇ ਲੈ ਕੇ ਆਉਂਦੇ, ਲੋਕਾਂ ਦੇ ਵਿਚਾਰ ਤੁਹਾਡੇ ਵਿੱਚ ਲੈ ਕੇ ਆਉਂਦੇ ਹਾਂ, ਤਾਂ ਕਿ ਆਪਸ 'ਚ ਮੱਤ ਦਾ ਪ੍ਰਦਾਨ ਹੋਵੇ, ਤੁਸੀਂ ਇੱਕ ਦੂਜੇ ਦੇ ਵਿਚਾਰ ਸਮਝ ਸਕੋ, ਨਾ ਕਿ ਆਪਸ ਦੇ ਉੱਤੇ ਹਥਿਆਰ ਤਾਨੋ। ਸੋ ਨਵੀਂ ਅਪਡੇਟ ਲੈ ਕੇ ਤੁਹਾਡੇ ਮੂਹਰੇ ਫਿਰ ਤੋਂ ਹਾਜ਼ਰ ਹੋਵਾਂਗੇ। ਦੇਖਦੇ ਰਹੋ ਪ੍ਰਾਈਮ ਉਹਦੇ ਨਿਊਜ਼ ਚੈਨਲ। ਕੈਮਰਾਮੈਨ ਦਲੇਰ ਦੇ ਨਾਲ ਮਨੋਜ ਜੀਰਾ।